Vaheguru Sahib Ji. Te langa mahala pahala kartija. Ik oankar. Satgur prasad. Eo tan maya pahya pyare litara labarangaye mera kantana pava cholada pyare kyo tan se jajaye Eo tan maya pahya pyare Litra labarangaye Mera kantana pavai cholada pyare Kyon tan se jaye Hon kurwana jao meherwana Hon kurwana jao Hon kurbane jau tinake Lain jo tira nao Lain jo tira nao tinake Hon sad kurbane jau Rahao Kaya rangan jethiye pyare Paye naom jeeth Rangan wala je rangay Sahib aisa rang na deeth Jinke chole ratde pyare Kant dina kai paas तोड़ते ना की जे मिला जी कहन आनक की अरदास आपे साजे आपे रंगे आपे नदर करे नानक कामन कंते पावे आपे ही रावे आपे साजे आपे रंगे आपे नदर करे नानक कामन कंते पावे आपे ही रावे वाहे गुरुजी का खालसा वाहे गुरुजी की फतेह परम सत्कार योग जुगो जुगे अटल धन धन साहिब श्री गुरु ग्रंथ साहिब जी महाराज जी पावन पवित्र हजूरी अंदर पहुंची हुई गुरु रूप गुरुस्वारी साध संगत आप जी सारे ही दूरों नेड़ों चल के गुरुआं दे गुरु शहनशाह दे शहनशाह पीरां दे पीर राजयां दे राजे महाराजयां दे महाराजे साहिब श्री गुरु ग्रंथ साहिब जी महाराज दे पावन पवित्र चरणा दे विच सर्वत माई पाई पहुंचे हो सारियां तो पहला जो सानू सारियां नू एक सांझ कलगी तरपाचा जी ने बख्शिश कीती है आपस दे विच ओ सांझ परपक करदे होए कलगी तरपाचा दे साहिब श्री गुरु ग्रंथ साहिब जी महाराज दे पावन पवित्र चरणा दे विच साडी तुहाडी हाजरी लाउंदे होए सारियां संगतां गज वज के आखो वाहिगुरू जी का खालसा वाहिगुरू जी की फतेह आप जी सारे ही बहुत बड़े भागां वाले हो जिन्हां नूं शहीदां दी धरती श्री चमकौर साहिब जो गढ़ी चमकौर दे नां नाल
पूरे दुनिया के नक्शे के उत्ते उभरती है और वो गढ़ी जिन्हें पंजाब की पहचान और हिंदुस्तान की पहचान पूरे दुनिया के नक्शे के उत्ते बनाई हुई है उस पवित्र धरती के उत्ते आप सारे विराजमान हो। सब तो पहला करोड़ों करोड़ों वार शुकराना करते हैं साहिब श्री गुरु ग्रंथ साहिब जी महाराज का, जिन्होंने साढ़े तुहाडे सारयां दे सिर दे उत्ते अपना मेहर भरिया हाथ रख के सानू इह समां बख्शिया और उस तो उपरंत आप सारियां संगतां दा जिन्ने भी सरबत माई पाई इस थान दे उत्ते पहुँचे हो उन्हां सारियां संगतां नूं जी आयां आखदे होए जिन्हां राहां तों आप सारियां संगतां चल के इत्थे पहुँचे हो उन्हां राहां नूं नमन करते हुए आप जी सारियां संगतां दा भी लखां लखां वारी धन्नवाद। महापुरख और नौजवान वीर जिन्हां ने यह सारा उपराला किया है, प्रोग्राम भावें सिर्फ दो दिन का समा महापुरखों वल्लों मिल सकिया पर इन्हां नौजवान वीरां ने बहुत दिन पहला तो तैयारी शुरू की हुई है और सब तो वड्डी खुशी की गल उदों हुंदी है जो जवानी नौजवान पीढ़ी इस कार्य विच अगे वधदी है, क्योंकि कोई बजुर्ग कोई सियाणा बंदा धार्मिक रस्ते ते चलदा है वो अपनी उम्र विहा चुका हुंदा है गुजार चुका हुंदा है, पर खुशी इन्हां नौजवानां दी है जिन्हां ने यह बीड़ा चुकिया और मेहनत करते हुए संगतां दी महापुरखां दी गुरु ग्रंथ साहिब दी खुशी हासिल करते हुए ये दो दिन का प्रोग्राम इत्थे इन्हां नौजवानों ने रखिया। इन्हां नौजवानों का भी सारयां दा तहि दिलों धन्नवाद करते हैं। आओ ज़्यादा समा ना लैंदे हुए और दूसरा धन्नवाद जो मालवा टीवी वाले वीर इत्थों आरंभ तो लैके अरदास तक समाप्ति तक का प्रोग्राम है जिहड़ा ये दुनिया के जिन्ने कंट्रियां दे विच नैट चलता इंटरनैट चलता उत्थे लगातार ये लाइव जा रहा कल का भी तो अज का भी और उस तो बाद अगर कोई वीर भैन भरा कीर्तन दीवान विच हाजरी भरन तो रह गया जां लाइव नहीं देख सकिया वो बाद दे विच मालवा टीवी की जो वैबसाइट है वो उत्ते जदों मर्जी ये प्रोग्राम है जिहड़ा वो देख सकता। इन्हां मालवा टीवी वाले वीरां दा भी बहुत बहुत धन्नवाद। ताते आओ साहिब श्री गुरु ग्रंथ साहिब जी महाराज अपने पावन पवित्र आसना ते प्रकाशमान हो चुके हैं। समा भी माफ करना मौसम भी भावें काफ़ी खराब हो चुका सी पर शहनशाह ने कृपा की मौसम फिर साफ हो गया और संगतां उस उत्साह दे नाल पहुँच रही ने। आओ साडे पास संत बाबा बलकार सिंह जी मोयां दी मंडी वाले वो भी विशेष तौर पर पहुँचे ने स्टेज पर विराजमान ने। उन्हां महापुरखां ने अपना अमृतमई कीर्तन आप जी नूं सरवण करवाउणा है प्रवचन सरवण करवाउणे हन पर उन्हां तो पहला सिर्फ दो मिनट वास्ते भाई सुरमुख सिंह खमाणो तो वो आप जी संगतां दे सन्मुख होणगे सिर्फ दो कु मिनट वास्ते। उस तो उपरंत संत बाबा बलकार सिंह जी मोयां दी मंडी वाले जो स्पैशली इस स्थान ते पहुँचे ने वो भी आप जी दे दर्शन करनगे। बड़े प्यार सत्कार दे नाल दास दी जितों तक आवाज़ जाती है संगतां नूं बेनती है कि प्रकाश गुरु साहब दे हो चुके ने पंडाल दे विच सारियां संगतां जितों जितों तक आवाज़ जाती है जिहड़े घरां दे विच बैठे ने दुकानां विच बैठे ने वो सारे ही अनाज मंडी श्री चमकौर साहब दीवान हाल दे विच पहुँचण दी कृपालता करो। अगला समा जिहड़ा वो सरवण करन दी कृपालता करो। आओ हुण आप दे सामने सिर्फ दो कु मिनट वास्ते भाई सुरमुख सिंह खमाणो तो वाहिगुरु जी का खालसा वाहिगुरु जी की फतेह। मंगल कर दंदे जिथे होया वासा संतां दा
चापूरी होवे हर दिल दी होवे परवासा संतां दा रब नूं वी मनणा पैंदा ऐ की तारे दासा संतां दा जड़ां पट दंदे उस वंश दियां जे कोई करे तमाशा संतां दा गुरु प्यारी साध संग जो समा सीमित है सारी संगत एक बार फतेह दे नाल आशीर्वाद देवो आखो जी वाहेगुरु जी का खालसा वाहेगुरु जी की फतेह असी हर पूर्णमाशी फूल जाके हाजरी भरदे महापुरखां दरबार के अंदर उसे प्यार च गुरु प्यारे इत्थे असी हाजरी भरन वास्ते हाजिर होए हैं सियाणियां संगतां बैठियां ने महाराज कहिंदे बड पागी हर संगत पावै पाग हीण परम चोटां खावा फिर पागा सत्संग नाल लब्भा फिर संगत मैल भरी जाय जीओ एक पंजाबी दे शहर ने लाइनां लिखियां ने गुरु प्यारियो बहुत सतकार जो साढ़े वे भीर माण लेकर हाजिर होए ने पातशाह कृपा करन चढ़दी कला होवे जिन्हां खजाने च माया भिजगी सुख जाने भरपूर रहन स्टेज ते विराजमान ने बाबा बलकीर बलकार सिंह जी श्री फतेहगढ़ साहब की पावन पवित्र धरती उत्ते गुरु प्यारियो महापुरुख की याद अंदर समागम करवाते हैं उत्थे जाके भी हाजिरी भरी दी है दो तीन बंद कहने कविता दे सियाणियां पैणा सियाणे भीर माण लेकर हाजिर हो रहे हैं सोहणे पैर शहर ने लिखा है ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਪਿਓ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਪਿਓ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਜਿਹਨੂੰ ਪੰਜਾਂ ਕੱਖਿਆਂ ਵਿੱਚੋਂ ਹੀ ਮਿਲਚਾਂ ਵਰਨਾ ਦਾ ਗਿਆਨ ਜਾਵੇ ਉਹ ਪੀ ਕੇ ਪੰਜ ਘੁੱਟ ਬਾਟੇ ਚੋਂ ਪਣ ਛੇ ਜਿਹਾ ਬਲਵਾਨ ਜਾਵੇ ਉਹ ਜਨਮ ਮਰਨ ਤੋਂ ਰਹਿਤ ਹੋਵੇ ਜਗਾ ਉਸ ਨੂੰ ਦੋ ਜਹਾਂ ਮਿਲ ਜੇ ਜਨਮ ਮਰਨ ਤੋਂ ਰਹਿਤ ਹੋਵੇ ਤੇ ਬਾਲੀ ਦੋ ਜਹਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਪਿਓ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ ਜਿਵੇਂ ਚੋਗ ਪਵਿੱਤਰ ਹੰਸਾਂ ਨੂੰ ਉਹ ਚੋਗ ਚੁਗੇ ਗੁਰਬਾਣੀ ਦੀ ਉਹ ਪੜੇ ਲਾਹੀ ਬਾਣੀ ਨੂੰ ਜਨਮਾਂ ਦੀ ਬੰਜਰ ਰੂਹ ਖਿਲ ਜੇ ਤੋਂ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਜਿਹਨੂੰ ਗੋਦ ਪਵਿੱਤਰ ਮਿਲ ਜਾਵੇ ਮਾਂ ਸਾਹਿਬ ਕੌਰ ਮਹਾਰਾਣੀ ਦੀ ਜਿਵੇਂ ਚੋਗ ਪਵਿੱਤਰ ਹੰਸਾਂ ਨੂੰ ਉਹ ਚੋਗ ਚੁਗੇ ਗੁਰਬਾਣੀ ਦੀ ਉਹ ਪੜੇ ਇਲਾਹੀ ਬਾਣੀ ਨੂੰ ਜਨਮਾਂ ਦੀ ਬੰਜਰ ਰੂਹ ਖਿਲ ਜੇ ਪਿਓ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਜਿਹਨੂੰ ਦਾਦੀ ਮਾਤਾ ਗੁਜਰੀ ਦਾ ਦਾਦੀ ਮਾਤਾ ਗੁਜਰੀ ਦਾ ਚੌਂਕਾ ਤੇ ਵਿਹੜਾ ਮਿਲ ਜਾਵੇ ਜਿਹਨੂੰ ਸਤਿਗੁਰ ਤੇਗ ਬਹਾਦਰ ਦਾ ਖੁਸ਼ੀਆਂ ਦਾ ਖੇੜਾ ਮਿਲ ਜਾਵੇ ਫਿਰ ਤਾਂਦਰੇ ਵਾਲੇ ਸੰਧੀਲੇ ਨੂੰ ਗੁਰੂ ਗੋਬਿੰਦ ਸਿੰਘ ਗਰਾ ਮਿਲ ਜੇ ਤੋਂ ਮਿਲ ਜੇ ਕਲੰਗੀ ਥਰ ਵਰਗਾ ਮਾਂ ਸਾਹਿਬ ਕੌਰ ਜੀ ਮਾਂ ਮਿਲ ਜੇ ਉਹਨੇ ਹੋਰ ਕੀ ਲੈਣਾ ਦੁਨੀਆ ਤੋਂ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਜਿਹਨੂੰ ਆਨੰਦਪੁਰ ਵਰਗੀ ਥਾਂ ਮਿਲ ਜੇ ਸਿਆਣੀਆਂ ਭੈਣਾਂ ਸਿਆਣੇ ਵੀਰ ਬਹੁਤ ਸਾਰਾ ਮਾਣ ਭਿੱਜ ਗਏ ਨੇ ਪਾਤਸ਼ਾਹ ਕਿਰਪਾ ਕਰਨ ਚੜ੍ਹਦੀ ਕਲਾ ਹੋਵੇ ਬਾਬਾ ਬਲਕਾਰ ਸਿੰਘ ਜੀ ਉਹਨਾਂ ਵੱਲੋਂ ਆਸ਼ੀਰਵਾਦ ਥਾਪੜਾ ਭੇਜਿਆ ਗਿਆ ਹੈ ਪਾਤਸ਼ਾਹ ਸ਼ਾਹ ਹੋਵਣ ਆਦਿ ਹਾਜ਼ਰੀ ਦਾ ਪ੍ਰਵਾਨ ਕਰਨ ਗੁਰੂ ਪਿਆਰੇ ਹੋਰ ਸਿੰਘ ਸਾਹਿਬ ਉਹ ਸਨਮਾਨ ਭਿੱਜ ਗਏ ਨੇ ਸਭ ਦੀ ਹਾਜ਼ਰੀ ਦਰਗਾਹੇ ਪ੍ਰਵਾਨ ਹੋਵੇ ਪ੍ਰਬੰਧਕੀ ਬੋਰਡ ਦਾ ਧੰਨਵਾਦ ਹੈ ਜਿਨ੍ਹਾਂ ਨੇ ਬਹੁਤ ਵਧੀਆ ਪ੍ਰਬੰਧ ਕੀਤਾ ਹੈ ਔਰ ਗੁਰੂ ਪਿਆਰੇ ਸਾਊਂਡ ਵਾਲੇ ਵੀਰ ਦਾ ਧੰਨਵਾਦ ਹੈ ਸਾਊਂਡ ਬਹੁਤ ਵਧੀਆ ਹੈ ਸਕੱਤਰ ਸਾਹਿਬ ਹਰ ਪੂਰਨਮਾਸ਼ੀ ਨੂੰ ਟਾਈਮ ਦਿੰਦੇ ਨੇ ਉੱਥੇ ਵੀ ਇਹਨਾਂ ਦਾ ਧੰਨਵਾਦ ਕਰੀਦਾ ਹੈ
ਇੱਥੇ ਵੀ ਇਹਨਾਂ ਟਾਈਮ ਦੇ ਕੇ ਨਿਵਾਜੇ ਇਹਨਾਂ ਦਾ ਧੰਨਵਾਦ ਹੈ ਵਿਸ਼ੇ ਧੰਨਵਾਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਹੈ ਗੁਰੂ ਪਿਆਰੇ ਅਮਰ ਛਕੋ ਸਿੰਘ ਸਜੋ ਬਾਣੀ ਵਾਣਾ ਪੰਥ ਪਛਾਣਾ ਪਿਓ ਫੁੱਲ ਖੰਡ ਤਾਰ ਹੋਏ ਜਨਮ ਸਹੇਲਾ ਬੋਲਦੇ ਬੁਲਾਰੇ ਕੋਲੋਂ ਇੱਕ ਨਹੀਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ ਦੇ ਸੰਗਤ ਬਖਸ਼ਣ ਯੋਗ ਹੈ ਚੁਕਾਓ ਸੀਸ ਲਓ ਹਾਜ਼ਰੀ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ ਸਨ ਭਾਈ ਸੁਰਮਤ ਸਿੰਘ ਖਮਾਣਾ ਤੋਂ ਜਿਨ੍ਹਾਂ ਨੇ ਆਪ ਜੀ ਨੂੰ ਨਿਹਾਲ ਕੀਤਾ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਹੁਣ ਆਪ ਜੀ ਦੇ ਸਾਹਮਣੇ ਸੰਤ ਬਾਬਾ ਬਲਕਾਰ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ ਉਹ ਅੰਮ੍ਰਿਤਮਈ ਕੀਰਤਨ ਦੁਆਰਾ ਆਪ ਜੀ ਨੂੰ ਨਿਹਾਲ ਕਰਨਗੇ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ ਕਿ ਜੋ ਵੀ ਸੰਗਤ ਬਾਹਰ ਕਿਤੇ ਸੱਜੇ ਖੱਬੇ ਕੋਈ ਬਜ਼ੁਰਗ ਮਾਤਾ ਭੈਣ ਭਰਾ ਵੀਰ ਖੜ੍ਹੇ ਨੇ ਜਾਂ ਜੋ ਅਜੇ ਘਰਾਂ ਵਿੱਚ ਬੈਠੇ ਨੇ ਦੁਕਾਨਾਂ 'ਤੇ ਬੈਠੇ ਨੇ ਜਿੱਥੋਂ ਤੱਕ ਦਾਸ ਦੀ ਆਵਾਜ਼ ਜਾਂਦੀ ਹੈ ਸਾਰੇ ਪੰਡਾਲ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੋ ਇਹ ਉਹ ਸਮਾਂ ਹੈ ਜਿਹੜਾ ਵਾਰ ਵਾਰ ਜ਼ਿੰਦਗੀ ਦੇ ਵਿੱਚ ਨਹੀਂ ਆਇਆ ਕਰਦਾ ਕਦੇ ਕਦਾਈ ਮਿਲਿਆ ਕਰਦਾ ਉਹ ਵੀ ਭਾਗਾਂ ਦੇ ਨਾਲ ਇਹ ਗੱਲ ਮੈਂ ਨਹੀਂ ਕਹਿ ਰਿਹਾ ਸਾਹਿਬ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਆਪਣੀ ਬਾਣੀ ਵਿੱਚ ਕਹਿ ਰਹੇ ਨੇ ਵਡਭਾਗੀ ਹਰ ਸੰਗਤ ਪਾਵੈ ਭਾਗਹੀਣ ਭਰਮ ਚੋਟਾਂ ਖਾਵੈ ਬਿਨ ਭਾਗਾਂ ਸਤ ਸੰਗ ਨਾ ਲੱਭੈ ਬਿਨ ਸੰਗਤ ਮੈਲ ਭਰੀ ਜੈ ਜੀ ਵੱਡੇ ਭਾਗਾਂ ਤੋਂ ਬਿਨਾਂ ਮਿਲਦੀ ਨਹੀਂ ਅਤੇ ਜੇ ਸਾਨੂੰ ਅੱਜ ਮਿਲੀ ਹੈ ਇਹ ਸੰਗਤ ਅਤੇ ਸਮਝੋ ਸਾਡੇ ਵੱਡੇ ਭਾਗ ਨੇ ਅਤੇ ਜਿਹੜੇ ਬਾਹਰ ਖੜ੍ਹੇ ਨੇ ਜਾਂ ਬੈਠੇ ਨੇ ਉਹਨਾਂ ਨੂੰ ਵੀ ਬੇਨਤੀ ਹੈ ਕਿ ਅੰਦਰ ਦੀਵਾਨ ਹਾਲ ਦੇ ਵਿੱਚ ਬਹਿ ਕੇ ਤੁਸੀਂ ਵੀ ਆਪਣੇ ਭਾਗਾਂ ਨੂੰ ਵੱਡੇ ਬਣਾਓ ਗੁਰੂ ਸਾਹਿਬਾਨ ਦੀਆਂ ਖੁਸ਼ੀਆਂ ਦੇ ਪਾਤਰ ਬਣੋ ਆਓ ਹੁਣ ਆਪ ਜੀ ਦੇ ਸਾਹਮਣੇ ਸੰਤ ਬਾਬਾ ਬਲਕਾਰ ਸਿੰਘ ਜੀ ਮੋਇਆਂ ਦੀ ਮੰਡੀ ਵਾਲੇ ਬੜੇ ਪਿਆਰ ਸਤਿਕਾਰ ਦੇ ਨਾਲ ਸਰਵਣ ਕਰੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਡੰਡਾਉਤ ਬੰਧਨ ਅਨਕ ਬਾਰ ਸਰਬ ਕਲਾ ਸਮਰੱਥ ਡੋਲਨ ਤੇ ਰੱਖ ਪ੍ਰਭੂ ਨਾਨਕ ਦੇ ਕਰ ਹੱਥ ਮੈਂ ਤਾਣ ਦੀ ਬਾਣ ਤੂੰ ਹੈ ਮੇਰੇ ਸਵਾਮੀ ਮੈਂ ਤੁਧਿਆ ਗੈਰ ਦਾਸ ਮੈਂ ਹੋਰ ਥਾਉ ਨਾਹੀਂ ਜਿਸ ਪੈ ਕਰੋ ਬੇਨੰਤੀ ਮੇਰਾ ਦੁੱਖ ਸੁੱਖ ਤੁਝੀ ਪਾਸ ਮਨ ਮਹਿ ਚਿਤਵਾਉ ਚਿਤਵਨੀ ਉਦਮ ਕਰੋ ਉਠ ਨੀਤ ਹਰ ਕੀਰਤਨ ਕਾਇਆ ਹਰ ਹਰ ਦੇਹੁ ਨਾਨਕ ਕੇ ਮੀਤ ਹਰ ਦੇਹੁ ਨਾਨਕ ਕੇ ਮੀਤ ਗੁਰੂ ਪਿਆਰੀ ਸਾਧ ਸੰਗਤ ਜੀ ਬਲਾਓ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮਾਧੋ ਹਮ ਐਸੇ ਤੂੰ ਐਸਾ ਮਾਧੋ ਹਮ ਐਸੇ ਤੂੰ ਐਸਾ ਹਮ ਪਾਪੀ ਤੁਮ ਪਾਪ ਖੰਡਨ ਹਮ ਪਾਪੀ ਤੁਮ ਪਾਪ ਖੰਡਨ ਨੀ ਕੋ ਠਾਕੁਰ ਦੇਸਾ ਨੀ ਕੋ ਠਾਕੁਰ ਦੇਸਾ ਮਾਧੋ
Thank you.
Come on.
तू ऐसा हम पापी तुम पाप खंडन निको ठाकुर देसा माधो हम ऐसे हम अवगुण परे माधो हम ऐसे हम अवगुण परे एक गुण नाही अमृत शाड बिखै बिख खाई माधो हम ऐसे तेरा कीता जातो नहीं मैनू जोग कीतोई मैं निर्गुण आरे को गुण नहीं आपे तरस पयोई माधो हम ऐसे ग्रहो ताज वन खंड जाइए चुन खाइए कंदा अज हम विकार न छोड़े पापी मन मंदा क्यों छूटो कैसे तरम पव जल निध पारी राख राख मेरे बिठला जन शरण त्यारी जरा जोवन जीवन गया किश किया ननिका माधो हम ऐसे जरा जोवन गया किश किया ननिता निका एहो जियारा निर्मोल को कौड़ी लग मीका कहो कबीर मेरे माधवा तू सर्व व्यापे तुम समसर नाही दयाल तू ऐसा तुम समसर नाही दयाल ओहे समसर पापी माधो हम ऐसे तू ऐसा तेरे जैसा ना दयालु सच्चे पातशाह मेरे जैसा पापी कोई ना जैसा ना दयालु मेरे प्यारे जैसा पापी कोई ना मेरे जैसा जी पापी कोई ना मेरे वर्गा जी पापी कोई ना तेरे जैसा ना दयालु सच्चे पातशाह मेरे वर्ग पापी कोई ना तेरे जैसा ना दयालु मेरे प्रीतमा मेरे जैसा पापी कोई ना Yeah.
ਪਵਿੱਤਰ ਜਾਮੀ ਸੁੱਖਾਂ ਦੇ ਖਜ਼ਾਨੇ ਲੋਕ ਤੇ ਪਰਲੋਕ ਦੇ ਸਹਾਇਕ ਗੁਰਗੱਦੀ ਤੇ ਬਿਰਾਜਮਾਨ ਜੁਗੋ ਜੁਗ ਅਟਲ ਚਵਰ ਤਖਤ ਛਤਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਵਿੱਤਰ ਪਾਵਨ ਚਰਨਾਂ ਦੇ ਵਿੱਚ ਅੱਜ ਨੌਜਵਾਨ ਗੁਰਮੁਖਾਂ ਵੱਲੋਂ ਮਹਾਂਪੁਰਖਾਂ ਦੇ ਕਿਰਪਾ ਦਾ ਸਦਕਾ ਦੂਸਰੇ ਦੀਵਾਨ ਦੀ ਆਰੰਭਤਾ ਹੋਈ ਹੈ। ਉਪਰਾਲਾ ਨੌਜਵਾਨ ਵੀਰਾਂ ਦਾ ਮਹਾਂਪੁਰਖਾਂ ਦਾ ਜਿਹਦੇ ਵਿੱਚ ਤੁਸੀਂ ਸਤਿਗੁਰਾਂ ਦੇ ਪਾਵਨ ਚਰਨਾਂ ਵਿੱਚ ਬੈਠ ਕੇ ਹਰੀ ਦਾ ਜਸ ਕੀਰਤਨ ਸੁਣ ਰਹੇ ਹੋ, ਆਪਣੇ ਸਮੇਂ ਅਤੇ ਸਵਾਸਾਂ ਨੂੰ ਸਫਲਾ ਕਰ ਰਹੇ ਹੋ। ਸਤਿਗੁਰੂ ਜੀ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ, ਥੋੜ੍ਹੀ ਜਿਹੀ ਆਵਾਜ਼ ਦੀ ਘੱਟ ਕਰਦੇ ਆ, ਮੇਰੇ ਕੰਨਾਂ 'ਚ ਪਈ ਜਾਂਦਾ, ਮੈਨੂੰ ਉੱਚੀ ਬੋਲਣਾ ਪੈਂਦਾ। ਗਰੀਬ ਨਵਾਜ ਤਾਜਾਂ ਤਖਤਾਂ ਦੇ ਮਾਲਕ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਆਉਣ ਤੋਂ ਪਹਿਲਾਂ ਇੱਥੇ ਬੜੀ ਤੇਜ਼ ਹਵਾ ਚੱਲ ਰਹੀ ਸੀ। ਦੋ ਵਾਰੀ ਦਾਸ ਬਾਹਰ ਨਿਕਲਿਆ, ਫਿਰ ਗੱਡੀ 'ਚ ਵੜ ਗਿਆ। ਜਦੋਂ ਦੇ ਮੇਰੇ ਸਾਹਿਬ ਦੀਨ ਦੁਨੀਆਂ ਦੇ ਮਾਲਕ ਮੁਕਤੀ ਦੇ ਦਾਤੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਇਸ ਸਟੇਜ ਦੇ ਉੱਤੇ ਸੁਭਾਏਮਾਨ ਹੋ ਕੇ ਉਹਨਾਂ ਨੇ ਹੁਕਮਨਾਮਾ ਜਾਰੀ ਕੀਤਾ, ਗੁਰਮੁਖੋ ਉਦੋਂ ਤੋਂ ਪਵਨ ਦੇਵਤਾ ਵੀ ਹੁਣ ਗੁਰੂ ਦੇ ਚਰਨਾਂ ਵਿੱਚ ਟਿਕ ਕੇ ਬੈਠ ਗਿਆ। ਇਹ ਪ੍ਰਤੱਖ ਸਬੂਤ ਹੈ ਪੂਰਨ ਮਹਾਂਪੁਰਖ ਵੀ ਜਿੱਥੇ ਆਉਂਦੇ ਨੇ, ਸਾਧੂ ਘੋਰ ਬਿਨਾਂ ਕੈਸੇ ਅਸਵਾਰ, ਸਾਧੂ ਬਿਨ ਨਾਹੀਂ ਦਰਬਾਰ। ਘੋੜੇ ਤੋਂ ਬਿਨਾਂ ਸਵਾਰ ਕੋਈ ਨਹੀਂ, ਸਾਧੂ ਬਿਨਾਂ ਦਰਬਾਰ ਕੋਈ ਨਹੀਂ, ਗੁਰੂ ਕੀ ਬਾਣੀ ਕਹਿੰਦੀ ਹੈ। ਜਿਵੇਂ ਮਾਂ, ਮਾਂ ਸ਼ਬਦ ਤਾਂ ਹੀ ਲੱਗਦਾ ਜਦੋਂ ਮਾਂ ਬੱਚੇ ਨੂੰ ਪੈਦਾ ਕਰਦੀ ਹੈ, ਜਨਮ ਦਿੰਦੀ ਹੈ, ਫਿਰ ਉਹਨੂੰ ਮਾਂ ਕਿਹਾ ਜਾਂਦਾ। ਮਾਂ ਬੱਚਿਆਂ ਤੋਂ ਬਿਨਾਂ ਨਹੀਂ ਮਾਂ ਹੁੰਦੀ, ਭਾਵੇਂ ਉਹਦਾ ਵਜੂਦ ਹੈ, ਸਰੀਰ ਹੈ, ਜੇ ਬੱਚਾ ਨਹੀਂ ਤਾਂ ਮਾਂ ਨਹੀਂ ਬਣ ਸਕਦੀ। ਬੱਚਾ ਪੈਦਾ ਕਰੂਗੀ, ਆਪਣਾ ਖੂਨ, ਆਪਣੇ ਸਰੀਰ ਦਾ ਜੋਬਨ ਬੱਚੇ ਨੂੰ ਮਾਂ ਬਖਸ਼ਿਸ਼ ਕਰਦੀ ਹੈ, ਤਾਂ ਮਾਂ ਕਹਾਉਣ ਦੇ ਯੋਗ ਬਣਦੀ ਹੈ। ਜਿਵੇਂ ਬੱਚੇ ਤੋਂ ਬਿਨਾਂ ਮਾਂ ਨਹੀਂ ਹੁੰਦੀ, ਇਸੇ ਤਰ੍ਹਾਂ ਹੀ ਸਾਧ ਸੰਗਤ ਜੀ ਹੁੰਦਾ ਤਾਂ ਹੈ ਸਾਰਾ ਕੁਝ, ਮਾਂ ਹੁੰਦੀ, ਮਾਂ ਦਾ ਸਰੀਰ ਹੁੰਦਾ ਹੈ, ਪਰ ਉਹ ਸੋਭਾ ਉਹਨਾਂ ਚਿਰ ਨਹੀਂ ਪਾਉਂਦੀ ਜਿੰਨਾ ਚਿਰ ਉਹਦੀ ਗੋਦੀ ਵਿੱਚ ਲਾਲ ਨਾ ਹੋਵੇ। ਗੁਰੂ ਕਾ ਦਰਬਾਰ ਵੀ ਗੁਰੂ ਕੇ ਸਿੱਖਾਂ ਨਾਲ, ਗੁਰੂ ਕੇ ਪਿਆਰਿਆਂ ਨਾਲ ਸੋਭਾ ਪਾਉਂਦਾ ਹੈ। ਜਿੰਨਾ ਚਿਰ ਗੁਰੂ ਦੇ ਪਿਆਰੇ ਦਰਬਾਰ ਵਿੱਚ ਨਾ ਹੋਣ, ਭਾਵੇਂ ਵਜੂਦ ਸਾਰਾ ਬਣਿਆ ਹੋਵੇ, ਉਹਨਾਂ ਚਿਰ ਦਰਬਾਰ ਸੋਭਨੀਕ ਨਹੀਂ ਹੁੰਦਾ। ਤਾਂ ਹੀ ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ ਨੇ, ਸਾਧੂ ਬਿਨ ਨਾਹੀ ਦਰਬਾਰ। ਪੂਰਨ ਮਹਾਤਮਾ ਸਿੱਖੀ ਦੇ, ਗੁਰਮਤ ਦੇ, ਗੁਰਮੁਖ ਪਿਆਰੇ ਉਹ ਪ੍ਰਚਾਰ ਦੇ ਥੰਮ ਹਨ। ਸ਼੍ਰੀਮਾਨ ਸੰਤ ਬਾਬਾ ਮਾਨ ਸਿੰਘ ਜੀ ਭੇਵੇ ਵਾਲੇ, ਜਿਨ੍ਹਾਂ ਨੇ ਆਪਣੀ ਸਾਰੀ ਜ਼ਿੰਦਗੀ ਪੂਰਾ ਜ਼ੋਰ ਲਾ ਕੇ, ਦਿਨ ਨਹੀਂ ਦੇਖਿਆ, ਰਾਤ ਨਹੀਂ ਦੇਖੀ, 24 ਘੰਟੇ ਮੈਂ ਤਾਂ ਚੱਲਦਾ ਹੀ ਦੇਖਦਾ। ਇੱਕ ਵਾਰੀ ਮੈਨੂੰ ਨਾਲ ਲੈ ਗਏ ਆਗਰੇ ਵੱਲ ਨੂੰ, ਕਹਿੰਦੇ ਤੂੰ ਵੀ ਨਿਹੰਗ ਸਿਆਂ ਚੱਲਣਾ ਸਾਡੇ ਨਾਲ। 5-7 ਦਿਨ ਦੀਵਾਨ ਲਾਏ, ਇੱਧਰ ਉੱਧਰ ਖੱਬੇ ਸੱਜੇ ਬੜੀਆਂ ਗੱਡੀਆਂ ਭਜਾਈਆਂ, ਅਤੇ ਮੁੜ ਕੇ ਦਿੱਲੀ ਤੋਂ ਆਏ, ਮੈਂ ਸੁੱਖ ਦਾ ਸਾਹ ਲਿਆ। ਰਾਹ 'ਚੋਂ ਕਰਨਾਲ ਆਇਆ, ਉੱਥੇ ਉਹਨਾਂ ਨੇ ਪੈਟਰੋਲ ਪੰਪ 'ਤੇ ਤੇਲ ਪਾਉਣਾ ਸੀ, ਗੱਡੀਆਂ ਖੜ੍ਹੀਆਂ, ਅਤੇ ਮੈਂ ਗੱਡੀ ਵਿੱਚੋਂ ਉੱਤਰ ਗਿਆ, ਅਤੇ ਮੈਂ ਨਾਲ ਦਿਆਂ ਬੰਦਿਆਂ ਨੂੰ ਕਿਹਾ ਵੀ ਮੈਂ ਬੱਸ ਚੜ੍ਹ ਜਾਣਾ ਮਿੱਤਰੋ, ਮੈਂ ਨਹੀਂ ਹੁਣ ਬਾਬਿਆਂ ਦੇ ਨਾਲ ਜਾਣਾ। ਉਹ ਕਹਿੰਦੇ ਵੀ ਤੂੰ ਜਾਈਂ ਜ਼ਰੂਰ, ਇੱਦਾਂ ਨਾ ਕਰੋ, ਤੂੰ ਬਾਬਿਆਂ ਨੂੰ ਦੱਸ ਕੇ ਜਾਈਂ, ਮਹਾਂਪੁਰਖਾਂ ਨੂੰ। ਮੈਂ ਕਿਹਾ ਨਹੀਂ, ਮੈਂ ਜੇ ਦੱਸ ਕੇ ਗਿਆ ਮੈਨੂੰ ਉਹਨਾਂ ਨੇ ਜਾਣ ਨਹੀਂ ਦੇਣਾ, ਮੈਂ ਸਫ਼ਰ 'ਚ ਬੜਾ ਤੰਗ ਹੋਇਆ, ਇੰਨਾ ਸਫ਼ਰ ਤੁਸੀਂ ਕਰ ਸਕਦੇ ਹੋ, ਮੈਂ ਨਹੀਂ ਕਰ ਸਕਦਾ।
ਮੈਂ ਸੰਤਾਂ ਮਹਾਂਪੁਰਖਾਂ ਨੂੰ ਬਿਨਾਂ ਦੱਸੇ ਚੋਰੀ ਬੱਸ ਚੜ੍ਹ ਕੇ ਫਤਿਹਗੜ੍ਹ ਸਾਹਿਬ ਆ ਗਿਆ। ਮੇਰਾ ਕਹਿਣ ਤੋਂ ਮੁਰਾਦ ਇਹ ਆ ਵੀ ਇੰਨਾ ਲੰਬਾ ਸਫ਼ਰ, ਦਿਨ ਰਾਤ ਕਦੀ ਕਿਧਰੇ ਦੀਵਾਨ, ਕਦੀ ਅੱਕਣਾ ਨਹੀਂ, ਕੋਈ ਥੱਕਣਾ ਨਹੀਂ, ਗੁਰੂ ਦੀ ਸਿਫਤ ਕਰਨੀ ਆ ਅਤੇ ਖੁਸ਼ ਹੋ ਕੇ ਕਰਨੀ ਆ ਅਤੇ ਦੂਸਰਿਆਂ ਨੂੰ ਵੀ ਖੁਸ਼ ਕਰ ਦੇਣਾ। ਇਹ ਮਹਾਂਪੁਰਖਾਂ ਦਾ ਜੀਵਨ ਹੈ। ਉਹ ਜਿੱਥੇ ਸਟੇਜ 'ਤੇ ਆਉਂਦੇ ਝੜੀਆਂ ਲੱਗ ਜਾਂਦੀਆਂ, ਸੋ ਉਹਨਾਂ ਦੀ ਕਿਰਪਾ ਹੋਈ ਆ। ਦਾਸ ਨੂੰ ਵੀ ਉਹਨਾਂ ਨੇ ਸੁਨੇਹਾ ਭੇਜਿਆ ਅਤੇ ਦਾਸ ਨੂੰ ਤੁਹਾਡੇ ਦਰਸ਼ਨ ਕਰਨ ਦਾ ਸਮਾਂ ਪ੍ਰਾਪਤ ਹੋਇਆ। ਆਓ ਗੁਰੂ ਦੇ ਚਰਨਾਂ ਵਿੱਚ ਅਰਦਾਸ ਬੇਨਤੀ। ਜੋਦੜੀ ਦਾ ਸ਼ਬਦ ਆਪਾਂ ਨੇ ਪੜ੍ਹਿਆ ਹੈ। ਹੁਣ ਇਹ ਮਹਾਨ ਸ਼ਹੀਦਾਂ ਦੀ ਧਰਤੀ ਹੈ। ਗੁਰਮੁਖ ਪਿਆਰੇ ਚਮਕੌਰ ਸਾਹਿਬ ਦੇ ਨੇੜੇ ਨੇੜੇ ਵੀ ਜਿੰਨੇ ਸੰਤ ਮਹਾਤਮਾ ਨੇ ਉਹ ਵੀ ਸਟੇਜ 'ਤੇ ਸੁਭਾਇਮਾਨ ਹੋਏ ਆਣ ਕੇ। ਗੁਰੂ ਦੇ ਪਿਆਰ ਵਾਲੇ ਨੇ, ਮਹਾਂਪੁਰਖਾਂ ਦੇ ਪਿਆਰ ਵਾਲੇ ਨੇ, ਉਹਨਾਂ ਨੂੰ ਵੀ ਜੀ ਆਇਆਂ ਕਿਹਾ ਜਾਂਦਾ ਹੈ। ਇਹ ਧਰਤੀ ਜਿਹੜੀ ਹੈ ਮਹਾਨ ਧਰਤੀ ਹੈ ਸ਼ਹੀਦਾਂ ਦੀ, ਜਿੱਥੇ ਇਹਨੂੰ ਯੂਨੀਵਰਸਿਟੀ ਮੰਨਿਆ ਜਾਂਦਾ ਹੈ। ਪਟਨਾ ਸਾਹਿਬ ਭੰਗੂੜਾ ਸਿੱਖੀ ਦਾ, ਸ੍ਰੀ ਆਨੰਦਪੁਰ ਸਾਹਿਬ ਸਿੱਖੀ ਦਾ ਕਾਲਜ ਹੈ ਜਿੱਥੇ ਪੜ੍ਹਾਈ ਹੋਈ ਹੈ। ਯੂਨੀਵਰਸਿਟੀ ਇੱਥੇ ਪੇਪਰ ਹੋਏ ਆ ਸਿੱਖੀ ਦੇ, ਜਿਨ੍ਹਾਂ ਪੇਪਰਾਂ ਨੂੰ ਗੁਰੂ ਕੇ ਸਿੱਖਾਂ ਨੇ ਪਾਸ ਕੀਤਾ। ਐਸੇ ਜਿਹੜੇ ਸਿੱਖ ਸਨ ਆਪਾ ਵਰਨ ਵਾਲੇ, ਜਿਨ੍ਹਾਂ ਨੇ ਤਨ ਮਨ ਧਨ ਸਭ ਸੌਂਪ ਗੁਰ ਕਾ ਉਹ ਹੁਕਮ ਮੰਨਿਆ ਪਾਈ ਹੈ। ਔਖੀ ਗੱਲ ਹੈ ਇਹ, ਗੱਲਾਂ ਜਿੰਨੀਆਂ ਮਰਜ਼ੀ ਮਾਰ ਲਓ, ਮੈਂ ਮਾਰੀ ਜਾਣਾ, ਤੁਸੀਂ ਸੁਣੀ ਜਾਓ। ਇਹ ਸੌਖਾ ਕੰਮ ਹੈ, ਦੋ ਘੰਟੇ ਬਹਿ ਕੇ ਚਲੇ ਜਾਣਾ। ਸਿੱਖੀ ਕਮਾਉਣੀ ਬੜੀ ਔਖੀ ਹੈ ਸਾਧ ਸੰਗਤ ਜੀ, ਪਰ ਜਿਹਨੇ ਕਮਾ ਲਈ ਉਹਦੇ ਨੰਬਰ ਸਭ ਤੋਂ ਉੱਪਰ ਹੈ। ਹੁਣ ਇਤਿਹਾਸ ਭਾਵੇਂ 500 ਸਾਲ ਦਾ ਹੀ ਆ ਸਿੱਖਾਂ ਦਾ, ਲੱਖਾਂ ਸਾਲਾਂ ਤੋਂ ਪਹਿਲਾਂ ਤੋਂ ਦੁਨੀਆ ਪਰਮੇਸ਼ਰ ਨੇ ਸਾਜੀ ਹੈ, ਪਤਾ ਨਹੀਂ ਕਦੋਂ ਕਦੋਂ ਸਾਜੀ ਹੈ, ਕਦੋਂ ਕਦੋਂ ਸੰਸਾਰ ਚੱਲਿਆ ਆ ਰਿਹਾ ਹੈ। ਹਜ਼ਾਰਾਂ ਸਾਲਾਂ ਤੋਂ ਦੁਨੀਆ ਤੁਰੀ ਆ ਰਹੀ ਹੈ, ਤਰੱਕੀ ਕਰਦੀ ਆ ਰਹੀ ਹੈ, ਇਤਿਹਾਸ ਬਣਦਾ ਆ ਰਿਹਾ ਹੈ। ਪਰ ਇਹ 500 ਸਾਲ ਦਾ ਇਤਿਹਾਸ ਜਿਹੜਾ ਗੁਰੂ ਕੇ ਸਿੱਖਾਂ ਨੇ ਸਾਜਿਆ ਨਾ, ਗੁਰੂ ਨੇ ਸਾਜਿਆ, ਸਾਡੇ ਗੁਰੂ ਨੇ ਪਹਿਲਾਂ ਇਤਿਹਾਸ ਸਿਰਜਿਆ, ਫਿਰ ਸਿੱਖਾਂ ਨੇ ਸਿਰਜਿਆ। ਗੁਰਮੁਖ ਪਿਆਰਿਓ, ਵੀ ਗੁਰੂ ਨੇ ਜਿਹੜਾ ਸਬਕ ਪੜ੍ਹਾਇਆ ਨਾ, ਸਿੱਖਾਂ ਨੇ ਉਹ ਸੰਪੂਰਨ ਕੀਤਾ, ਪੜ੍ਹ ਕੇ ਉਹਦੇ 'ਤੇ ਪੂਰਨੇ ਪਾਏ ਆ। ਜੋ ਕੁਛ ਗੁਰੂ ਨੇ ਸਾਨੂੰ ਦੱਸਿਆ ਉਹ ਸਿੱਖਾਂ ਨੇ ਕਰਕੇ ਦਿਖਾਇਆ। ਇਹ ਸਿਰਫ 500 ਸਾਲ ਦਾ ਇਤਿਹਾਸ ਹੈ ਅਤੇ ਸਾਰੀ ਸ੍ਰਿਸ਼ਟੀ ਸਾਰੇ ਸੰਸਾਰ ਤੋਂ ਉੱਪਰ ਹੈ ਸਿਰ ਸਿੱਖਾਂ ਦਾ। ਅਤੇ ਕਿਉਂ ਹੈ, ਔਖੀ ਗੱਲ ਹੈ ਇਹ, ਸਿੱਖੀ ਕਮਾਉਣੀ ਔਖੀ ਹੈ ਅਤੇ ਜਿਨ੍ਹਾਂ ਨੇ ਕਮਾਈ ਔਖਾ ਹੋ ਗਈ। ਸਿਰੇ 'ਤੇ ਚੜ੍ਹਦਾ ਹੈ, ਕਿਸੇ ਭੈਣ ਨੇ ਨੱਕ ਵਿੱਚ ਨੱਥ ਪਾਈ ਹੋਈ ਸੀ, ਨੌਜਵਾਨ ਬੱਚੀ ਨੇ ਨਵਾਂ ਵਿਆਹ ਹੋਇਆ, ਕੰਨਾਂ 'ਚ ਕਾਂਡੇ ਪਾਏ ਹੋਏ ਸੀ, ਗਲ 'ਚ ਹਾਰ, ਅਤੇ ਕਿਸੇ ਨੇ ਪੁੱਛਿਆ ਵੀ ਕਮਾਲ ਹੋ ਗਈ, ਬੜਾ ਸੁੰਦਰ ਸਰੀਰ ਹੈ। ਸੋਨੇ ਨੂੰ ਪੁੱਛਿਆ ਵੀ ਤੂੰ ਤਾਂ ਬੜਾ ਕੰਨਾਂ ਦੇ ਵਿੱਚ ਪਿਆ ਹੋਇਆ, ਇਸ ਭੈਣ ਦੇ ਨੱਕ ਵਿੱਚ ਸੋਭਾ ਦੇ ਰਿਹਾ ਹੈ, ਹੋਰ ਤਾਂ ਛੱਡ ਗੱਲ, ਤੂੰ ਉਹਦੇ ਗਲ ਵਿੱਚ ਪਿਆ ਹੋਇਆ ਲਮਕਦਾ ਹੈ, ਬੜਾ ਨੇੜੇ ਹੋ ਕੇ ਲੱਗਿਆ ਸਰੀਰ ਦੇ। ਉਹ ਕਹਿੰਦਾ ਭਰਾਵਾ ਮੈਂ ਐਵੇਂ ਨਹੀਂ ਲੱਗਿਆ ਸਰੀਰ ਦੇ ਨੇੜੇ, ਤੂੰ ਮੈਨੂੰ ਪੁੱਛ ਕੇ ਦੇਖ ਪਹਿਲਾਂ ਵੀ ਮੈਨੂੰ ਸੁਨਿਆਰੇ ਨੇ ਕਿੰਨੀ ਵਾਰੀ ਅੱਗ 'ਤੇ ਚਾੜਿਆ, ਕਿੰਨੀ ਵਾਰੀ ਥੱਲੇ ਸਿੱਟਿਆ, ਕਿੰਨੀ ਵਾਰੀ ਤੇਜ਼ਾਬ ਦੇ ਵਿੱਚ ਪਾਇਆ, ਗੋਤੇ ਦਿੱਤੇ ਆ, ਕਿੰਨੀ ਵਾਰੀ ਤਪਾਇਆ ਮੈਨੂੰ, ਤਪਾ ਕੇ ਫਿਰ ਮੈਨੂੰ ਸੋਟੀਆਂ ਥੌੜੀਆਂ ਮਾਰੀਆਂ, ਕੁੱਟ ਕੁੱਟ ਕੇ ਇੱਦਾਂ ਦਾ ਕੀਤਾ, ਕੁੱਟ ਕੁੱਟ ਕੇ ਮੇਰਾ ਵਜੂਦ ਬਣਾਇਆ। ਇੰਨੀ ਵਾਰੀ ਅੱਗ 'ਤੇ ਚੜ੍ਹਨ ਤੋਂ ਬਾਅਦ, ਸਾਫ਼ ਹੋਣ ਤੋਂ ਬਾਅਦ ਜੇ ਮੇਰਾ ਇਹ ਵਜੂਦ ਬਣਿਆ ਤਾਂ ਇੰਨੇ ਦੁੱਖ ਝੱਲ ਕੇ ਮੈਂ ਤਾਂ ਕਿਸੇ ਭੈਣ ਦੇ ਗਲ ਦਾ ਹਾਰ ਬਣ ਸਕਿਆ, ਐਵੇਂ ਨਹੀਂ ਬਣਿਆ। ਅਤੇ ਜੇ ਸਿੱਖਾਂ ਦਾ ਇਤਿਹਾਸ ਜੇ ਸਾਰੀ ਦੁਨੀਆਂ ਤੋਂ ਉੱਪਰ ਹੈ ਤਾਂ ਸਾਧ ਸੰਗਤ ਜੀ ਇਹ ਕੁਰਬਾਨੀਆਂ ਕਰਕੇ ਹੈ, ਸ਼ਹੀਦੀਆਂ ਕਰਕੇ ਹੈ, ਆਪਣੇ ਆਪ ਨੂੰ ਵਾਰਨ ਕਰਕੇ ਹੈ। ਅਤੇ ਔਖੀ ਗੱਲ ਹੈ ਆਪਣੇ ਆਪ ਨੂੰ ਵਾਰਨਾ, ਥੋੜ੍ਹੀ ਜਿਹੀ ਕੀਮਤ ਨਹੀਂ ਆਪਾਂ ਤਾਰ ਸਕਦੇ, ਨਿੱਕੀਆਂ ਨਿੱਕੀਆਂ ਗੱਲਾਂ ਤੋਂ ਅੱਜ ਦੇ ਸਿੱਖ ਭੱਜ ਜਾਂਦੇ ਹੈ, ਆਪਾਂ ਵਾਰਨਾ ਤਾਂ ਬੜਾ ਔਖਾ ਹੈ। ਤੁਸੀਂ ਉੱਥੇ ਬੈਠੇ ਹੋ ਜਿੱਥੇ ਗੁਰੂ ਦੇ ਇੱਕ ਇਸ਼ਾਰੇ 'ਤੇ 40 ਸਿੰਘਾਂ ਨੇ ਆਪਾ ਵਾਰਿਆ ਅਤੇ ਸੱਚੇ ਪਾਤਸ਼ਾਹ ਦੇ ਸਪੁੱਤਰਾਂ ਨੇ ਵੀ ਆਪਾ ਵਾਰਿਆ, ਧੰਨ ਧੰਨ ਬਾਬਾ ਅਜੀਤ ਸਿੰਘ ਸਾਹਿਬ, ਧੰਨ ਧੰਨ ਬਾਬਾ ਜੁਝਾਰ ਸਿੰਘ ਸਾਹਿਬ ਜੀ। ਆਓ ਉਹਨਾਂ ਦਾ ਕੁਝ ਇਤਿਹਾਸ
ਉਹਨਾਂ ਦੀਆਂ ਕੁਝ ਗੱਲਾਂ ਕੁਝ ਉਹਨਾਂ ਦੀਆਂ ਬਾਤਾਂ ਆਪਾਂ ਸਾਂਝੇ ਇਕੱਠੇ ਹੋ ਕੇ ਕਰੀਏ। ਜਿੰਨੇ ਤੁਸੀਂ ਮਾਈ ਭਾਈ ਜੁੜੇ ਹੋ ਅਮਰ ਸ਼ਹੀਦਾਂ ਨੂੰ ਚੇਤੇ ਕਰਨਾ ਤੇ ਕੋਈ ਗੱਲ ਹੈ। ਊਚੇ ਅਪਾਰ ਬੇਅੰਤ ਸੁਆਮੀ ਕੌਣ ਜਾਣੇ ਗੁਣ ਤੇਰੇ, ਗਾਵ ਤੇ ਉਧਰੇ ਸੁਣ ਤੇ ਉਧਰੇ, ਬਿਨਸੇ ਪਾਪ ਗਾਉਣ ਵਾਲਿਆਂ ਦਾ ਵੀ ਉਧਾਰ ਤੇ ਸੁਣਨ ਵਾਲਿਆਂ ਦਾ ਵੀ। ਤੇ ਹੁਣ ਆਪਾਂ ਜਿਹਨਾਂ ਦੇ ਕੰਮ ਕੰਨ ਕਰਦੇ ਹਾਂ ਨਾ ਕੰਮ, ਉਹ ਸੁਣ ਕੇ ਬੋਲਣ ਦਾ ਵੀ ਯਤਨ ਕਰ। ਜੇ ਜ਼ਬਾਨ ਬੋਲਦੀ ਹੈ ਤੇ ਕੰਨਾਂ ਨਾਲ ਸੁਣ ਕੇ ਫਿਰ ਜ਼ਬਾਨ ਨਾਲ ਬੋਲਣ ਦਾ ਵੀ ਯਤਨ ਕਰੋ। ਕੰਨਾਂ ਨਾਲ ਬਾਣੀ ਸੁਣੋ, ਰਸਨਾ ਪਰਮੇਸ਼ਰ ਨੇ ਦਿੱਤੀ ਹੈ, ਇਹਦੇ ਨਾਲ ਬੋਲਣ ਦਾ ਯਤਨ ਕਰੋ ਤੇ ਸਾਰੇ ਬੋਲਿਆ ਕਰੋ ਮਾਈ ਤੇ ਭਾਈ ਤਿੰਨਾਂ ਹਿੱਸਿਆਂ ਦੇ ਵਿੱਚ। ਸਿੱਖੀ ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤੇ, ਤਿੱਖੀ ਐ ਖੰਡੇ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤੇ, ਖੰਡ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤ, ਤਿੱਖੀ ਤਿੱਖੀ ਐ ਖੰਡ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤ, ਤਿੱਖੀ ਐ ਖੰਡ ਦੀ ਧਾਰ ਧਾਰ ਨਾਲੋਂ, ਉਹ ਸਿੱਖੀ ਤਿੱਖੀ ਐ ਖੰਡ ਦੀ ਧਾਰ ਨਾਲੋਂ, ਸਿੱਖੀ ਤਿੱਖੀ ਐ ਖੰਡ ਦੀ ਧਾਰ ਨਾਲੋਂ, ਤਿੱਖੀ ਤਿੱਖੀ ਐ ਖੰਡ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤ, ਸਿੱਖੀ ਤਿੱਖੀ ਐ ਖੰਡ ਦੀ ਧਾਰ ਨਾਲੋਂ, ਔਖੀ ਐ ਕਮਾਉਣੀ ਸੰਗਤ। ਭਗਤਾਂ ਕੀ ਚਾਲ ਨਿਰਾਲੀ, ਚਾਲਾਂ ਨਿਰਾਲੀ, ਭਗਤਾਂ ਕੇਰੀ ਬਿਖਮ ਮਾਰ ਕੇ ਚੱਲਣਾ, ਲੱਭ ਲੋਭ ਅਹੰਕਾਰ ਤਜ ਤ੍ਰਿਸ਼ਨਾ ਬਹੁਤ ਨਾਹੀਂ ਬੋਲਣਾ, ਸਿੱਖੀ ਦੀ ਕਮਾਉਣ ਦੀ ਨਿਸ਼ਾਨੀ ਹੈ ਇਹ ਸਾਰੀ। ਭਗਤ ਸਿੱਖਾਂ ਨੂੰ ਹੀ ਕਿਹਾ ਮਹਾਰਾਜ ਸੱਚੇ ਪਾਤਸ਼ਾਹ ਨੇ, ਜਿਹੜੇ ਭਗਤੀ ਕਰਦੇ ਗੁਰੂ ਦੇ ਹੁਕਮ ਨੂੰ ਮੰਨਦੇ ਆ ਉਹ ਸਾਧ ਸਿੰਘ ਜੀ ਸਿੱਖ ਹਨ, ਸਿੰਘ ਹਨ। ਇਹ ਔਖੀ ਆ ਮੰਜ਼ਿਲ ਸਿੱਖੀ ਦੀ, ਬਾਕੀ ਸਾਰੇ ਧਰਮ ਜਿਹੜੇ ਉਹ ਸੌਖੇ ਸੌਖੇ ਹੀ ਆ। ਇਹ ਸਿਰੇ ਦਾ ਕੰਮ ਹੈ ਸਿੱਖੀ ਦਾ, ਮਰਨਾ। ਸਭ ਸਕੂਲਾਂ ਕਾਲਜਾਂ ਦੇ ਵਿੱਚ
ਬੱਚਾ 5 ਸਾਲ ਤੋਂ ਪੜ੍ਹਨ ਪੈ ਜਾਂਦਾ ਹੈ, ਡਿਗਰੀ ਕਰਦਾ ਕਰਦਾ 25-26-27 ਸਾਲ ਦਾ ਹੋ ਜਾਂਦਾ, ਇੰਨਾ ਲੰਬਾ ਉਹ ਪੜ੍ਹਾਈ ਕਰਦਾ, 20-25 ਸਾਲ ਪੜ੍ਹਾਈ ਕਰਦਾ ਹੈ, ਜਿਉਣ ਵਾਸਤੇ ਪੜ੍ਹਾਈ ਕਰਦਾ, ਜਿਉਣ ਵਾਸਤੇ ਭਾਈ ਜਿਉਣਾ ਕਿਹੜੇ ਢੰਗ ਨਾਲ ਹੈ, ਚੰਗੀ ਜੋਬ ਮਿਲ ਜਾਏ, ਚੰਗੀ ਪੜ੍ਹਾਈ ਹੋਵੇ, ਚੰਗੀ ਤਨਖਾਹ ਮਿਲੇ, ਜਿਉਣ ਦਾ ਹੀ ਸੋਚਦਾ ਹੈ ਅਤੇ ਜਿਉਣ ਦੀ ਵੀ ਪੜ੍ਹਾਈ ਕਰਦਾ ਵੀ ਕਿਵੇਂ ਜੀਦਾ। ਗੁਰੂ ਨਾਨਕ ਦੇ ਘਰ ਦੇ ਵਿੱਚ ਸਾਧ ਸਿੰਘ ਜੀ ਕੋਈ ਵਸਤੂ ਦੱਸੀ ਜਾਂਦੀ ਹੈ, ਪੜ੍ਹਾਈ ਕਰਾਈ ਜਾਂਦੀ ਹੈ ਅਤੇ ਮਰਨ ਦੀ ਕਰਾਈ ਜਾਂਦੀ ਹੈ, ਮਰੀ ਦਾ ਕਿਵੇਂ ਹੈ, ਜਿਉਣ ਦੇ ਤਾਂ ਸਾਰੇ ਸਕੂਲ ਕਾਲਜ ਦੱਸਦੇ ਆ ਵੀ ਜੀਵ ਦਾ ਕਿਵੇਂ ਹੈ। ਗੁਰੂ ਨਾਨਕ ਦੇ ਘਰ ਵਿੱਚ ਮਰਨਾ ਸਿਖਾਇਆ ਜਾਂਦਾ ਹੈ ਭਾਈ ਮਰੀ ਦਾ ਕਿਵੇਂ ਹੈ। ਇਸ ਜਿਸ ਧਰਤੀ ਉੱਤੇ ਤੁਸੀਂ ਵਿਰਾਜਮਾਨ ਹੋ, ਇਹ ਸ੍ਰੀ ਚਮਕੌਰ ਸਾਹਿਬ ਦੀ ਧਰਤੀ, ਦਸਵੇਂ ਪਾਤਸ਼ਾਹ ਦੋ ਵਾਰੀ ਇੱਥੇ ਆਏ ਆ, ਗਰੀਬ ਨਵਾਜ ਪਾਤਸ਼ਾਹ ਇਸ ਧਰਤੀ ਦੇ ਉੱਤੇ ਉਹਨਾਂ ਨੇ ਜਿਹੜਾ ਗੁਰੂ ਨਾਨਕ ਸਾਹਿਬ ਜੀ ਨੇ ਕਦੀ ਸ਼ਬਦ ਪੜ੍ਹਿਆ ਸੀ ਪਹਿਲੇ ਜਾਮੇ ਦੇ ਵਿੱਚ, ਦਸਵੇਂ ਪਾਤਸ਼ਾਹ ਪਹਿਲੇ ਜਾਮੇ ਵਿੱਚ ਗੁਰੂ ਨਾਨਕ ਸਾਹਿਬ ਦੇ ਸਰੂਪ ਅੰਦਰ ਜਦੋਂ ਸੰਸਾਰ 'ਤੇ ਆਏ ਤਾਂ ਉਹਨਾਂ ਨੇ ਗੁਰਬਾਣੀ ਉਚਾਰਨ ਕੀਤੀ, ਆਪ ਪੜ੍ਹੀ ਵੀ, ਆਪ ਗਾਇਆ ਵੀ। ਕੀ ਪੜ੍ਹਿਆ ਉਹਨਾਂ ਨੇ, ਤੁਸੀਂ ਵੀ ਸਾਰੇ ਪੜ੍ਹੋ। ਸਿਰ ਧਰ ਕੇ ਤਲੀ ਤੇ ਆ ਜਾ, ਸਿਰ ਧਰ ਕੇ ਤਲੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ ਪਿਆਰਿਆ, ਪਿਆਰਿਆ ਓਏ ਲੰਘਣਾ ਜੇ ਪ੍ਰੇਮ ਦੀ ਗਲੀ, ਸਿਰ ਧਰ ਕੇ ਤਲੀ ਤੇ ਆ ਜਾ। ਸਿਰ ਧਰ ਕੇ ਤੜੀ ਤੇ ਆ ਜਾ, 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 ਧਰ ਕੇ ਤੜੀ ਤੇ ਆ ਜਾ, ਸਿਰ ਧਰ ਕੇ ਤੜੀ। ਧਰ ਕੇ ਤੜੀ ਤੇ ਆ ਜਾ, ਸਿਰ ਧਰ ਕੇ ਤੜੀ ਤੇ ਆ ਜਾ, ਲੰਘਣਾ ਜੇ ਪ੍ਰੇਮ ਦੀ ਗਲੀ ਪਿਆਰਿਆ, ਪਿਆਰਿਆ ਓਏ ਲੰਘਣਾ ਜੇ ਪ੍ਰੇਮ ਦੀ ਗਲੀ, ਸਿਰ ਧਰ ਕੇ ਤੜੀ ਤੇ ਆ ਜਾ, ਜੋ ਤੋ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਗਲੀ ਮੇਰੀ ਆਓ, ਇਸ ਮਾਰਗ ਪੈਰ ਤਰੀ ਜੈ, ਸਿਰ ਦੀ ਜੈ ਕਾਣ ਨਕੀ ਜੈ। ਇਹ ਬਚਨ ਸਤਿਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਹਨ। ਇਹ ਸਾਧ ਸਿੰਘ ਜੀ ਉਹਨਾਂ ਨੇ ਪੂਰਨੇ ਪਾਇਆ ਲਿਖਿਆ ਅਤੇ ਅੱਗੋਂ ਸਾਨੂੰ ਸਿਖਾਉਣ ਵਾਸਤੇ ਪ੍ਰੈਕਟੀਕਲ ਗੁਰੂ ਅਰਜਨ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ।
ਇੱਕ ਵਸਤੂ ਕਿਤਾਬਾਂ 'ਚ ਲਿਖੀ ਹੈ ਪਰ ਪ੍ਰੈਕਟੀਕਲ ਕਰਕੇ ਦਿਖਾਉਣਾ ਪੈਂਦਾ ਅਤੇ ਫਿਰ ਮੰਨਿਆ ਜਾਂਦਾ ਹੈ। ਫਿਰ ਬੱਚਾ ਸਿੱਖਦਾ, ਜਿੰਨਾ ਚਿਰ ਪ੍ਰੈਕਟੀਕਲ ਨਾ ਕੀਤਾ ਜਾਵੇ ਉਨ੍ਹਾਂ ਚਿਰ ਪੜ੍ਹਾਈ ਤਾਂ ਹੋ ਸਕਦੀ ਹੈ। ਜਿਵੇਂ ਫਾਰ ਐਗਜ਼ਾਮਪਲ ਵੀ ਕਿਤਾਬ 'ਚ ਲਿਖਿਆ ਹੈ ਜੇ ਕੜਾਹ ਪ੍ਰਸ਼ਾਦ ਬਣਾਉਣਾ ਹੋਵੇ ਤਾਂ ਕਿਲੋ ਘਿਓ ਲਓ, ਕਿਲੋ ਚੀਨੀ, ਕਿਲੋ ਆਟਾ, 4 ਕਿਲੋ ਪਾਣੀ ਪੈਂਦਾ ਹੈ। ਇਹ ਫਾਰਮੂਲਾ ਕੜਾਹ ਪ੍ਰਸ਼ਾਦ ਬਣਾਉਣ ਦਾ ਹੈ। ਇਹ ਚੇਤੇ ਤਾਂ ਆਪਾਂ ਕਰ ਸਕਦੇ ਹਾਂ ਪਰ ਜਿੰਨਾ ਚਿਰ ਆਪਾਂ ਲਾਗੇ ਖੜ੍ਹ ਕੇ ਪ੍ਰੈਕਟੀਕਲ ਕਰਕੇ ਦੇਖੀਏ ਨਾ, ਉਨ੍ਹਾਂ ਚਿਰ ਆਪਾਂ ਪ੍ਰਸ਼ਾਦ ਬਣਾ ਨਹੀਂ ਸਕਦੇ। ਜਿਹੜੇ ਜਿਸ ਬੰਦੇ ਨੇ ਇਕੱਲਾ ਪੜ੍ਹਿਆ ਹੀ ਹੈ, ਪ੍ਰੈਕਟੀਕਲ ਨਹੀਂ ਕੀਤਾ, ਉਹਨੇ ਤਾਂ ਵਿੱਚੇ ਆਟਾ ਵਿੱਚੇ ਸਭ ਕੁਝ ਪਾਣੀ ਪਾ ਕੇ ਤਾਂ ਫੇਰ ਦੇਣਾ, ਖੁਰਚਣਾ ਤਾਂ ਕੁਛ ਵੀ ਨਹੀਂ ਬਣਨਾ, ਉਹਦੀ ਤਾਂ ਲੇਟੀ ਬਣ ਜਾਣੀ ਹੈ। ਪਰ ਕੜਾਹ ਪ੍ਰਸ਼ਾਦ ਜੇ ਬਣਾਉਣਾ ਹੈ ਤਾਂ ਜਿਹੜਾ ਬੰਦਾ ਸਿੱਖਿਆ ਜਾਣਦਾ ਹੈ ਉਹਦੇ ਕੋਲ ਖੜ੍ਹਨਾ ਪਊਗਾ ਭਾਈ, ਕਿੰਨਾ ਕੁ ਘਿਓ ਤੱਤਾ ਕਰਨਾ, ਕਿੰਨਾ ਕੁ ਆਟਾ ਲਾਲ ਕਰਨਾ, ਕਦੋਂ ਚੀਨੀ ਪਾਉਣੀ ਹੈ, ਕਦੋਂ ਪਾਣੀ 'ਚ ਚੀਨੀ ਘੋਲ ਕੇ ਪਾਉਣੀ ਹੈ ਅਤੇ ਕਿੰਨਾ ਕੁ ਪਾਣੀ ਪੈਣਾ, ਇਹ ਉਹਦੀਆਂ ਅੱਖਾਂ ਦੱਸਣਗੀਆਂ ਜਿਹੜਾ ਬੰਦਾ ਫੇਰ ਰਿਹਾ ਖੁਰਚਣਾ। ਉਹਦੇ ਕੋਲ ਖੜ੍ਹ ਕੇ ਹੀ ਸਿੱਖਿਆ ਜਾਂਦਾ ਹੈ। ਅਤੇ ਜਿਹੜੀ ਗੱਲ ਗੁਰੂ ਨਾਨਕ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਲਿਖੇ ਜਿਹੜੇ ਬਚਨ ਭਾਈ, ਸਿੱਖਾ ਜੇ ਤੈਨੂੰ ਮੇਰੇ ਨਾਲ ਪ੍ਰੇਮ ਹੈ ਅਤੇ ਫਿਰ ਆਪਣਾ ਸਿਰ ਧਰ ਕੇ ਤਲੀ 'ਤੇ ਆ ਜੇ, ਸਾਡੇ ਰਾਹ ਥਾਣੀ ਲੰਘਣਾ। ਇਹ ਗੁਰੂ ਨਾਨਕ ਸਾਹਿਬ ਦੀ ਬਾਣੀ ਹੈ। ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਕਈ ਕਹਿੰਦੇ ਅਸੀਂ ਬਾਬੇ ਨਾਨਕ ਦੇ ਸਿੱਖ ਹਾਂ, ਅਸੀਂ ਤਾਂ ਤਲਵਾਰ ਨਹੀਂ ਪਾਉਣੀ ਭਾਈ, ਅਸੀਂ ਤਾਂ ਮਾਲੇ ਚਿੱਟੀ ਫੇਰਨੀ ਹੈ। ਅਤੇ ਬਾਬੇ ਨਾਨਕ ਦੇ ਸਿੱਖ ਹੁੰਦਾ, ਬਾਬੇ ਨਾਨਕ ਦੀ ਤੁਹਾਨੂੰ ਬਾਣੀ ਸੁਣਾ ਰਹੇ ਹਾਂ। ਉਹਨਾਂ ਨੇ ਲਿਖੀ ਹੈ, ਜਾਓ ਤਉ ਪ੍ਰੇਮ ਖੇਲਣ ਕਾ ਚਾਓ, ਐ ਸਿੱਖਾ ਜੇ ਤੈਨੂੰ ਮੇਰੇ ਨਾਲ ਪ੍ਰੇਮ ਹੈ, ਪਿਆਰ ਹੈ, ਅਤੇ ਫਿਰ ਕੀ ਕਰ, ਸਿਰ ਧਰ ਤਲੀ ਗਲੀ ਮੇਰੀ ਆਓ। ਅਤੇ ਸਿੱਖ ਕਹਿੰਦਾ, ਆ ਕੀ ਕਿਹਾ ਜੀ, ਦੱਸ, ਪਤਾ ਨਹੀਂ ਲੱਗਿਆ ਜੇ ਚੱਜ ਨਾਲ। ਮਹਾਰਾਜ ਕਹਿੰਦੇ, ਤੈਨੂੰ ਸੁਣਿਆ ਨਹੀਂ, ਬੋਲਾ ਹੈ, ਕੰਨ ਕੰਮ ਨਹੀਂ ਕਰਦੇ। ਫਿਰ ਮਹਾਰਾਜ ਰਿਪੀਟ ਕਰਦੇ ਅਗਲੀ ਤੁਖ, ਇਤ ਮਾਰਗ ਪੈਰ ਉਤਰੀ ਜੈ, ਸਿਰ ਦੀ ਜੈ ਕਾਣ ਨਾ ਕੀ ਜੈ। ਜੇ ਪਹਿਲਾਂ ਨਹੀਂ ਪਤਾ ਲੱਗਿਆ, ਹੁਣ ਸੁਣ ਲੈ, ਜਿਸ ਮਾਰਗ 'ਤੇ, ਇਸ ਰਸਤੇ 'ਤੇ, ਮਾਰਗ ਮੈਨੇ ਰਸਤਾ, ਮੰਨੇ ਮਗ ਨਾ ਚੱਲੇ ਪੰਥ, ਮਗ ਛੋਟਾ ਹੋ ਗਿਆ ਮਾਰਗ ਦਾ, ਉਹ ਵੀ ਇਹੀ ਉਹਦਾ ਅਰਥ, ਮੰਨੇ ਮਗ ਨਾ ਚੱਲੇ ਪੰਥ ਦਾ ਵੀ ਅਰਥ ਇਹੀ ਹੈ, ਮਾਰਗ ਰਸਤਾ। ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਕਹਿੰਦੇ, ਸਿੱਖਾ ਜੇ ਤੂੰ ਸਿੱਖੀ ਦੇ ਮਾਰਗ 'ਤੇ ਚੱਲਣਾ, ਸਾਡੇ ਨਾਲ ਚੱਲਣਾ, ਇਤ ਮਾਰਗ ਪੈਰ ਧਰੀਜੈ, ਪੈਰ ਤਾਂ ਰੱਖੀ ਇਸ ਰਸਤੇ ਦੇ ਉੱਤੇ, ਸਿਰ ਦੀਜੈ, ਪਹਿਲਾਂ ਆਪਣਾ ਸਿਰ ਭੇਟ ਕਰ, ਕਾਣ ਨਾ ਕੀਜੈ, ਐਂ ਝਿਝਕਝਾ ਨਾ, ਸਿਰ ਦੇਣ ਲੱਗਾ ਸਿੱਧਾ ਹੋ ਕੇ ਕਿਹਾ ਵੀ ਵੱਢੋ ਜੀ ਮੇਰਾ ਸਿਰ, ਲਓ ਹਾਜ਼ਰ ਹੈ। ਇਹ ਫਿਰ ਪ੍ਰੈਕਟੀਕਲ ਜਿਹੜਾ ਸੀ ਨਾ ਸਾਧ ਸੰਗਤ ਜੀ, ਇਸ ਸ਼ਬਦ ਦਾ ਗੁਰੂ ਅਰਜਨ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸ਼ੁਰੂ ਕੀਤਾ। ਸੇਵਾ ਤੋਂ ਸਿੱਖੀ ਸ਼ੁਰੂ ਹੁੰਦੀ ਹੈ, ਸਿਮਰਨ ਤੋਂ ਸਿੱਖੀ ਸ਼ੁਰੂ ਹੁੰਦੀ ਹੈ। ਗੁਰੂ ਨਾਨਕ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਪਜੀ ਸਾਹਿਬ ਦੀਆਂ ਧੁਨਾਂ ਹਿੰਦੁਸਤਾਨ ਦੇ ਇਲਾਕੇ 'ਚ ਕੀ, ਸਾਰੇ ਆਲ ਵਰਲਡ ਵਿੱਚ ਧਰਤੀ ਉੱਤੇ ਜਾ ਕੇ ਸ਼ਬਦ ਦਾ ਪਰਚਾ ਪਾਇਆ। ਗੁਰੂ ਅੰਗਦ ਦੇ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਹੋਰ ਚੰਨ ਚਾਰ ਚੰਨ ਲਾਏ, ਹੁਕਮ ਨਹੀਂ ਮੋੜਿਆ ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਜੀ ਦਾ। ਹੁਕਮ ਮਰ ਕੇ ਹੀ ਜਿਹੜਾ ਬੰਦਾ ਮਰਿਆ ਹੋਇਆ ਨਾ, ਉਹ ਨਹੀਂ ਹੁਕਮ ਮੋੜਦਾ, ਜਿਉਂਦਾ ਬੰਦਾ ਤਾਂ ਹੁਕਮ ਮੋੜ ਦਿੰਦਾ, ਕਹਿੰਦਾ ਵੀ ਮੈਨੂੰ ਇਹ ਠੀਕ ਫਿੱਟ ਨਹੀਂ, ਜਿਹੜਾ ਤੂੰ ਮੈਨੂੰ ਗੱਲ ਕਹੀ ਆ ਨਾ, ਇਹ ਮੇਰਾ ਇਹਦੇ 'ਚ ਨੁਕਸਾਨ ਹੈ ਜਿਉਂਦਾ ਬੰਦਾ, ਅਤੇ ਜਿਹੜਾ ਮਰਿਆ ਉਹਦਾ ਕੀ ਨੁਕਸਾਨ ਹੋਣਾ, ਮਰੇ ਦਾ ਕੀ ਨੁਕਸਾਨ ਹੋਊ ਹੋਰ, ਉਹ ਤਾਂ ਪਹਿਲਾਂ ਹੀ ਮਰਿਆ। ਜਿਹੜਾ ਬੰਦਾ ਮਰ ਹੀ ਗਿਆ ਉਹਦਾ ਨੁਕਸਾਨ ਕੀ ਹੋਣਾ, ਕੋਈ ਵੀ ਨਹੀਂ, ਜਿਉਂਦੇ ਦਾ ਨੁਕਸਾਨ ਹੈ। ਇਸ ਕਰਕੇ ਸੱਚੇ ਪਾਤਸ਼ਾਹ ਸਾਡੇ ਵਿੱਚੋਂ ਜਿਉਣਪੁਣਾ ਖਤਮ ਕਰਦੇ, ਇੱਦਾਂ ਦਾ ਜਿਉਣਪੁਣਾ ਨਹੀਂ ਵੀ ਐਂ ਮਾਰ ਕੇ ਰੱਖ ਦਿੰਦੇ ਆ, ਜਿਹੜਾ ਅਸੀਂ ਸੰਸਾਰ ਨਾਲ ਦੱਬ ਕੇ ਜੁੜੇ ਹੋਏ ਹਾਂ ਨਾ, ਮਰਨ ਤੋਂ ਡਰਦੇ ਹਾਂ, ਅਤੇ ਮਹਾਰਾਜ ਸਾਨੂੰ ਕਹਿੰਦੇ ਮਰ ਤਾਂ ਜਾਣਾ ਹੀ ਆ, ਭਲਿਆ ਲੋਕਾਂ ਡਰੀ ਜਾ ਜਿੰਨਾ ਮਰਜ਼ੀ, ਅੰਦਰ ਵੜ ਕੇ ਬਹਿ ਜਾ, ਪਿਛਲੇ ਲੋਕੇ ਜਿੱਥੇ ਮਰਜ਼ੀ ਬਹਿ ਜਾ, ਮੌਤ ਮੈਂ ਆ ਜਾਣਾ ਤੈਨੂੰ, ਮੌਤ ਇੱਕ ਅਟਲ ਸੱਚਾਈ ਹੈ, ਪਰ ਤੂੰ ਮਰਨ ਦਾ ਢੰਗ ਸਿੱਖ ਲੈ, ਅਤੇ ਉਹ ਸਿੱਖਣਾ ਦੇ ਚਮਕੌਰ ਸਾਹਿਬ ਦੇ ਸ਼ਹੀਦਾਂ ਤੋਂ ਸਿੱਖੋ, ਇੱਕ ਵਾਰੀ ਮਨ ਜੋੜੋ। ਐਸੀ ਮਰਨੀ ਮਰ ਜਾ, ਤੇਰਾ ਬਹੁਰ ਨਾ ਮਰਨਾ ਹੋਏ ਸਿੱਖਾ, ਐਸੀ ਮਰਨੀ ਮਰ ਜਾ, ਤੇਰਾ ਬਹੁਰ ਨਾ ਮਰਨਾ ਹੋਏ, ਐਸੀ ਮਰਨੀ ਮਰ ਜਾ, ਬਹੁਰ ਨਾ ਮਰਨਾ ਹੋਏ।
ऐसी मरनी मर जा तेरा बौर न मरना होए ऐसी मरनी मर जा तेरा बौर न मरना होए ऐसी मरनी मर ऐसी मरनी मर जा तेरा बौर न मरना होए ऐसी मरनी मर जा बौर न मरना होए ऐसी मरनी जगुआ मर भी न जाने को ऐसी मरनी जो मरे बौर न मरना होए। ये जड़ा मरण दा प्रैक्टिकल सी ना साध संग जी सबकता लिख दिता गुरु नानक साहब जी ने पर प्रैक्टिकल फिर हुण धन गुरु अर्जन दे महाराज सच्चे पातशाह जी ने किया। महापुरख श्री मान संत बाबा मान सिंह जी भेवे वाले स्टेज ते पहुँच गए साध संगत जी बहुत कृपा हुई उन्होंने आमद विच एक जकारा छड़ो सारे जने गज के बोले सो निहाल श्री अकाल जी आया नू महापुरखां नू उन्हां दी कृपा दा सदका ही दास तुहाडे दर्शन कर रहा है। आओ गुरु अर्जन देव महाराज सच्चे पातशाह जी ने प्रैक्टिकल करके दस्या भी ऐ मरीदा कहिंदे गुरु ग्रंथ साहब दे विच मुहम्मद साहब दी लिखदे हो सिफत नहीं ते जुर्माना भरो तीजा बचना भी मुसलमान बन जाओ। महाराज कहिंदे ना तो मुसलमान बनना ना जुर्माना भरना ते ना मुहम्मद साहब दी सिफत लिखनी है गुरबाणी विच ए लिख हो गई जिन्नी लिखनी सी संपूर्ण हो गई झुक नहीं सकते। वो कहिंदे फिर मरना चौथे पासे मरना कहिंदे मरना ठीक है चौथे पासे तुसीं मरन दी गल करदे हो मरना सब नहीं है तू कड़ा बैठे रहना आपो अपनी वारी अनुसार सारे नूं जाना पैंदा संसार तों। धन गुरु अर्जन देव महाराज सच्चे पातशाह जी नूं अकहे ते असहे तसीहे उन्होंने दिते बलदियां लोहां अग बाल के उत्ते बिठाया चौंकड़ा लवाया उबलदी देग विच उबालिया देखो बंदे नूं किन्ना तसीहा जोर ना दिता ते गुरमुखो पर सच्चे पातशाह ने सानू प्रैक्टिकल करके दसिया सिखो आ रस्ता है ये मरण दा ढंग है इदा अणख नाल जीना तो इदा जीना पऊगा बेअणखे होके जीना तो जिवें मर्जी भेडां बकरियां बथेरियां जीउंदियां इको ही बंदा हक्की फिरदा सारिआं नूं यह प्रैक्टिकल किया। गुरु तेग बहादुर सच्चे पातशाह हिंदी चादर ने फिर इतने चमकौर की गढ़ी विच साध संगत जी दसवें पातशाह ने अपनी अखा के सामने जिहड़ा सबक पढ़ाया सी खालसे नूं अपनी अखा के सामने फिर इम्तिहान लिया तो उन्होंने पास हुंदे देखिया
ਚਮਕੌਰ ਦੀ ਉੱਚੀ ਗੜੀ ਤੇ ਖੜ ਕੇ ਜਕਾਰੇ ਛੱਡੇ, ਖੁਸ਼ੀ ਵਿੱਚ ਵੀ ਮੇਰਾ ਖਾਲਸਾ ਪਾਸ ਹੋ ਗਿਆ। ਜਿੱਥੇ ਖਾਲਸਾ ਪਾਸ ਹੋਇਆ, ਦਸਵੇਂ ਪਾਤਸ਼ਾਹ ਦੇ ਵੱਡੇ ਸਪੁੱਤਰ ਬਾਬਾ ਅਜੀਤ ਸਿੰਘ ਸਾਹਿਬ, ਬਾਬਾ ਜੁਝਾਰ ਸਿੰਘ ਸਾਹਿਬ ਜੀ ਇਸ ਰਸਤੇ ਉੱਤੇ ਚੱਲ ਕੇ ਪਾਸ ਹੋਏ, ਸਾਨੂੰ ਮਰਨ ਦਾ ਰਸਤਾ ਦੱਸ ਗਏ ਵੀ ਕਿੱਦਾਂ ਮਰੀਦਾ। ਜਿਉਣ ਦਾ ਢੰਗ ਤਾਂ ਸਾਰੀ ਦੁਨੀਆ ਦੱਸਦੀ ਆ, ਹਰ ਜਗ੍ਹਾ ਤੇ ਟੀਚਰ ਜਿਉਣ ਦਾ ਢੰਗ ਦੱਸਦੇ ਆ ਜ਼ਿੰਦਗੀ ਦਾ, ਪਰ ਮਰਨ ਦਾ ਢੰਗ ਸਿੱਖਣਾ ਹੋਵੇ ਤਾਂ ਫਿਰ ਇੱਥੇ ਦਸ਼ਮੇਸ਼ ਪਿਸ਼ਾ ਦੇ ਚਰਨਾਂ ਵਿੱਚ ਆਓ, ਚਮਕੌਰ ਦੀ ਗੜੀ ਵਿੱਚ ਆਓ, ਸਰਹੰਦ ਦੀਆਂ ਨੀਹਾਂ ਨੂੰ ਪੁੱਛੋ ਤੇ ਭਾਈ ਤਾਰੂ ਸਿੰਘ ਦੀ ਚਰਖੜੀ ਨੂੰ ਪੁੱਛੋ, ਭਾਈ ਮਨੀ ਸਿੰਘ ਦੇ ਆਰੇ ਨੂੰ ਪੁੱਛੋ, ਗੁਰਮੁਖੋ ਭਾਈ ਮਤੀ ਦਾਸ ਦੇ ਆਰੇ ਨੂੰ ਪੁੱਛੋ, ਭਾਈ ਮਨੀ ਸਿੰਘ ਦੇ ਟੋਕੇ ਨੂੰ ਪੁੱਛੋ, ਕਿਵੇਂ ਮਰਨਾ, ਕਿਵੇਂ ਢੰਗ ਸਿੱਖੀਦਾ। ਸੋ ਦਾਸ ਸਮਾਪਤੀ ਕਰਦਾ, ਮਹਾਂਪੁਰਖ ਆ ਗਏ ਨੇ, ਕੀਰਤਨ ਉਹਨਾਂ ਨੇ ਸੁਣਾਉਣਾ ਤੇ ਮੈਂ ਚਮਕੌਰ ਦੀ ਗੜੀ ਵਿੱਚ ਆਇਆ ਹੋਇਆ ਇੱਥੇ ਸੱਚੇ ਪਾਤਸ਼ਾਹ ਦੇ ਅਮਰ ਸ਼ਹੀਦਾਂ ਦੇ ਚਰਨਾਂ ਵਿੱਚ ਤੇ ਮਹਾਂਪੁਰਖਾਂ ਨੂੰ ਵੀ ਕਵਿਤਾ ਭੇਟ ਕਰਨ ਲੱਗਾ। ਕਿਸੇ ਕਵੀ ਦੇ ਬੋਲ ਨੇ, ਦਸਵੇਂ ਪਾਤਸ਼ਾਹ ਨੇ ਸਾਰਾ ਨਜ਼ਾਰਾ ਅੱਜ ਸਾਰੀ ਯੁੱਧ ਦਾ, ਥੋੜ੍ਹੀ ਜਿਹੀ ਗੱਲ ਹੈ, ਇੱਕ ਪਾਸੇ 10 ਲੱਖ, ਇੱਕ ਪਾਸੇ 40 ਸਿੱਖ, ਸਾਰੀ ਦਿਹਾੜੀ ਯੁੱਧ ਕੀਤਾ ਤੇ ਗੁਰਮੁਖੋ ਸ਼ਾਮ ਨੂੰ ਖਾਲਸੇ ਪੰਥ ਦਾ ਹੁਕਮ ਹੋ ਗਿਆ ਵੀ ਸੱਚੇ ਪਾਤਸ਼ਾਹ ਇੱਥੋਂ ਤੁਸੀਂ ਆਪਣੀ ਜ਼ਿੰਦਗੀ ਬਚਾ ਕੇ ਚਲੇ ਜਾਓ। ਖਾਲਸਾ ਕਈ ਕਹਿੰਦਾ ਜੀ ਹੁਕਮ ਨਹੀਂ ਕਰ ਸਕਦੇ ਸੀ, ਜਦੋਂ ਉਹਨਾਂ ਨੇ ਗੁਰੂ ਹੀ ਮੰਨ ਲਿਆ ਤੇ ਹੁਕਮ ਕਿਉਂ ਨਹੀਂ ਕਰ ਸਕਦਾ। ਜਦੋਂ ਬੰਦਾ, ਇਹ ਤਾਂ ਪਿਰਤ ਹੈ, ਜਿਸ ਬੰਦੇ ਨੇ ਕਾਨੂੰਨ ਬਣਾਇਆ ਉਹ ਬੰਦਾ ਵੀ ਕਾਨੂੰਨ ਮੂਹਰੇ ਨਿਮਰ ਹੁੰਦਾ। ਕਾਨੂੰਨ ਦਸਵੇਂ ਪਾਤਸ਼ਾਹ ਨੇ ਬਣਾਇਆ, ਕਿਹੜਾ ਬਣਾਇਆ? ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ। ਬਸ ਮਹਾਂਪੁਰਖ ਸਟੇਜ ਤੇ ਪਹੁੰਚੇ ਆ ਤਾਂ ਸਾਧ ਸਿੰਘ ਜੀ ਦਾਸ ਇੱਥੇ ਸਮਾਪਤੀ ਕਰਦਾ ਹੈ। ਆਪ ਜੀ ਮਹਾਂਪੁਰਖਾਂ ਪਾਸੋਂ ਹਰ ਜਸ ਕੀਰਤਨ ਸਰਵਣ ਕਰੋ, ਫਿਰ ਕਿਤੇ ਇੱਦਾਂ ਸਟੇਜਾਂ ਤੇ ਮਹਾਂਪੁਰਖਾਂ ਦੀ ਕਿਰਪਾ ਹੁੰਦੀ ਰਹਿੰਦੀ ਹੈ ਤੇ ਕਵਿਤਾ ਫਿਰ ਕਿਤੇ ਸੁਣਾ ਦਿਆਂਗੇ, ਕਵਿਤਾ ਇੱਕ ਅੱਧੇ ਮਿੰਟ ਦੀ ਹੈ ਤੇ ਮਹਾਂਪੁਰਖ ਕਹਿੰਦੇ ਵੀ ਤੁਸੀਂ ਲਾਓ, ਚਲੋ ਕਵਿਤਾ ਤੇ ਇੱਕ ਮਿੰਟ 'ਚ ਮੁੱਕ ਜਾਣੀ ਹੈ, ਨਿੱਕੀ ਜਿਹੀ ਆ। ਮਹਾਂਪੁਰਖ ਖੁਸ਼ ਹੋ ਗਿਆ, ਕਹਿੰਦੇ ਸੁਣਾਓ ਜ਼ਰੂਰ। ਚਮਕੌਰ ਦੀ ਗੜੀ 'ਚੋਂ ਬਾਹਰ ਨਿਕਲੇ ਮਹਾਰਾਜ ਸੱਚੇ ਪਾਤਸ਼ਾਹ ਤੇ ਹੁਣ ਮੁੜ ਕੇ ਪਿੱਛੇ ਦੇਖਦੇ, ਭਾਈ ਦਇਆ ਸਿੰਘ ਕਹਿੰਦਾ ਮਹਾਰਾਜ ਕੀ ਦੇਖਦੇ ਹੋ? ਕਹਿੰਦੇ ਦੇਖਦੇ ਹਾਂ ਗੁਰਮੁਖਾਂ ਵੀ ਇਸਨੂੰ ਛੱਡ ਕੇ ਚੱਲੇ ਹਾਂ, ਵਾਪਸ ਨਹੀਂ ਮੁੜ ਕੇ ਆਉਣਾ, ਇਹਨੂੰ ਦੇਖਦੇ ਹਾਂ ਵੀ ਅਸੀਂ ਇੱਥੇ ਖਾਲਸਾ ਪੰਥ ਆਪਣਾ ਭੇਟਾ ਕਰਕੇ ਚੱਲੇ ਹਾਂ, ਆਪਣੇ ਬੱਚਿਆਂ ਨੂੰ ਸ਼ਹੀਦ ਕਰਾ ਕੇ ਚੱਲੇ ਹਾਂ ਤੇ ਇਹ ਥਾਂ ਨੂੰ ਮੁੜ ਕੇ ਦੇਖ ਰਹੇ ਹਾਂ, ਰੱਜ ਕੇ ਵਾਪਸ ਨਹੀਂ ਆਉਣਾ, ਜਿੱਥੋਂ ਵੀ ਅਸੀਂ ਆਏ ਹਾਂ ਵਾਪਸ ਨਹੀਂ ਆਏ। ਦੋ ਕੁ ਗੱਲਾਂ ਚਮਕੌਰ ਦੀ ਗੜੀ ਨਾਲ ਕੀਤੀਆਂ ਦਸਵੇਂ ਪਾਤਸ਼ਾਹ ਨੇ, ਕਿਸੇ ਕਵੀ ਨੇ 4 ਲਾਈਨਾਂ ਲਿਖੀਆਂ, ਸੁਣੋ। ਲੈ ਗੜੀਏ ਨੀ ਅਸੀਂ ਚੱਲੇ, ਲੈ ਗੜੀਏ ਨੀ ਅਸੀਂ ਚੱਲੇ, ਰਾਤ ਪਈ ਠੱਲੇ ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ। ਲੈ ਗੜੀਏ ਨੀ ਅਸੀਂ ਚੱਲੇ, ਦੁਸ਼ਮਣ ਦੇ ਖੱਲੇ ਕਰਨ ਪਏ ਹੱਲੇ, ਅਮਰ ਤੇਰੀ ਯਾਦ ਰਹੇ, ਅਮਰ ਤੇਰੀ ਯਾਦ ਰਹੇ। ਲੈ ਗੜੀਏ ਨੀ ਅਸੀਂ ਚੱਲੇ,
चाली सिंह जो नाल सी मेरे आण तेरे विच वाड़े चाली सिंह जो नाल सी मेरे आण तेरे विच वाड़े तैथों लैके कली जिंदड़ी चलिया गुरु सहारे नींदो लाल लाडा नाल पल्ले वार के चले अमर तेरी याद रहे अमर तेरी याद रहे ले घड़िए नी असी चले रात हमेरी घूमण तेरी मौत जही चुप शाई गोद तेरी चो विदया होके तुर चलिया अज राई नी असी बड़े बड़े दुख चले सदा नहीं चले अमर तेरी याद रहे अमर तेरी याद रहे ले घड़िए नी असी चले रात पई ठले अमर तेरी याद रहे याद रहे ले घड़िए नी असी चले ले घड़िए नी असी चले भुला चुका दी खिमा करनी साध संग जी बुलाओ गज के वाहिगुरु जी का खालसा वाहिगुरु